ਝੁਕਿਆ ਨਹੀਂ ਉਹ ਜ਼ਾਲਮਾਂ ਅੱਗੇ, ਝੁਕਿਆ ਨਹੀਂ ਉਹ ਜ਼ਾਲਮਾਂ ਅੱਗੇ, ਹੱਸ ਕੇ ਜ਼ਿੰਦਗੀ ਬਾਹਰ ਗਿਆ। ਝੁਕਿਆ ਨਹੀਂ ਉਹ ਜ਼ਾਲਮਾਂ ਅੱਗੇ, ਹੱਸ ਕੇ ਜ਼ਿੰਦਗੀ ਬਾਹਰ ਗਿਆ। ਪਿਤਾ ਮਹਿੰਗਾ ਰਾਮ ਦਾ ਰਾਜ ਦੁਲਾਰਾ, ਪਿਤਾ ਮਹਿੰਗਾ ਰਾਮ ਦਾ ਰਾਜ ਦੁਲਾਰਾ, ਸਾਡੀ ਸਭ ਦੀ ਜ਼ਿੰਦਗੀ ਸਵਾਰ ਗਿਆ। ਸੰਤਾਂ ਵਿੱਚੋਂ ਸੰਤ ਸੂਰਮਾ ਬਹੁਤ ਵੱਡਾ ਵਿਦਵਾਨ, ਸੰਤਾਂ ਵਿੱਚੋਂ ਸੰਤ ਸੂਰਮਾ ਬਹੁਤ ਵੱਡਾ ਵਿਦਵਾਨ, ਮਿਹਨਤ ਕਰਕੇ ਰਾਤ ਦਿਨ, ਮਿਹਨਤ ਕਰਕੇ ਰਾਤ ਦਿਨ ਤੇ ਕਰ ਗਏ ਕੰਮ ਮਹਾਨ, ਮਿਹਨਤ ਕਰਕੇ ਰਾਤ ਦਿਨ ਤੇ ਕਰ ਗਏ ਕੰਮ ਮਹਾਨ। ਦਾਸ ਦਵਿੰਦਰ ਸ਼ੋਭਾ ਤੇਰੀ ਲਿਖ ਲਿਖ ਕਰੇ ਬਿਆਨ, ਦਾਸ ਦਵਿੰਦਰ ਸ਼ੋਭਾ ਤੇਰੀ ਲਿਖ ਲਿਖ ਕਰੇ ਬਿਆਨ। ਗੁਰੂ ਪਿਆਰੀ ਸਾਧ ਸੰਗਤ ਜੀ, ਸੰਤ ਰਾਮਾਨੰਦ ਜੀ ਮਹਾਰਾਜ, ਅੱਜ ਆਪਾਂ ਉਹਨਾਂ ਨੂੰ ਯਾਦ ਕਰਦੇ ਹਾਂ, ਉਹਨਾਂ ਦੀ ਯਾਦ ਦੇ ਵਿੱਚ ਅੱਜ ਆਪਾਂ ਜੁੜ ਕਰਕੇ ਬੈਠੇ ਹਾਂ। ਗੁਰੂ ਪਿਆਰੀ ਸਾਧ ਸੰਗਤ ਜੀ, ਮਨ ਦੇ ਵਿੱਚ ਜਿਹੜਾ ਸੋਚ ਆਵੇ, ਵਿਚਾਰ ਆਵੇ, ਇਸ ਗੱਲ ਦੇ ਉੱਪਰ ਜ਼ਰੂਰ ਵਿਚਾਰ ਕਰਨਾ। ਜਿਨ੍ਹਾਂ ਸਟੇਜਾਂ ਦੇ ਉੱਪਰ ਕਦੇ ਗੁਰੂ ਰਵਿਦਾਸ ਜੀ ਮਹਾਰਾਜ ਦਾ ਨਾਮ ਨਹੀਂ ਲਿਆ ਜਾਂਦਾ ਸੀ, ਜਿਨ੍ਹਾਂ ਸਟੇਜਾਂ ਦੇ ਉੱਪਰ ਗੁਰੂ ਰਵਿਦਾਸ ਜੀ ਨੂੰ ਗੁਰੂ ਕਹਿ ਕੇ ਸੰਬੋਧਨ ਕਰਨਾ ਇੱਕ ਬਹੁਤ ਵੱਡੀ ਗੱਲ ਸੀ। ਸੰਤ ਰਾਮਾਨੰਦ ਮਹਾਰਾਜ ਜੀ ਨੇ ਆਪਣੀ ਹਿੱਕ ਦੇ ਜ਼ੋਰ 'ਤੇ ਉਹਨਾਂ ਸਟੇਜਾਂ ਦੇ ਉੱਪਰ ਵੀ ਗੁਰੂ ਰਵਿਦਾਸ ਜੀ ਨੂੰ ਸਤਿਗੁਰੂ ਕਹਿ ਕੇ ਸੰਬੋਧਨ ਕੀਤਾ। ਆਓ ਅੱਜ ਆਪਾਂ ਭਾਵਾਂ ਭਰਮਾਂ ਭਰਮ ਖੰਡਾਂ ਦੇ ਵਿੱਚੋਂ ਨਿਕਲ ਕੇ ਆਪਣੇ ਗੁਰੂਆਂ ਦੀ ਸੋਚ ਨੂੰ ਅੱਗੇ ਲੈ ਕਰਕੇ ਜੋ ਸਾਡੇ ਗੁਰੂਆਂ ਨੇ ਸਮਝਾਇਆ, ਗੁਰੂ ਰਵਿਦਾਸ ਜੀ ਮਹਾਰਾਜ ਦੀ ਪਾਵਨ ਅੰਮ੍ਰਿਤ ਬਾਣੀ, ਜਿਸ ਅੰਮ੍ਰਿਤਮੀ ਬਾਣੀ ਵਿੱਚ ਮੇਰੇ ਸਾਹਿਬ ਜੀ ਨੇ ਉਹ ਸਮੇਂ ਦੇ ਭਰਮਾਂ ਦੇ ਵਿੱਚ ਫਸੇ ਹੋਏ ਲੋਕਾਂ ਨੂੰ, ਪਖੰਡਾਂ ਦੇ ਵਿੱਚ ਫਸੇ ਹੋਏ ਲੋਕਾਂ ਨੂੰ ਪਰਮਾਤਮਾ ਦਾ ਨਾਮ ਜਪਣੇ ਦਾ ਸੰਦੇਸ਼ ਦਿੱਤਾ, ਸੱਚੀ ਕਿਰਤ ਕਰਨੇ ਦਾ, ਦਸਾਂ ਨਹਾਂ ਦੀ ਕਿਰਤ ਕਰਨੇ ਦਾ ਸੰਦੇਸ਼ ਦਿੱਤਾ, ਔਰ ਦੱਬੀ ਕੁਚਲੀ ਮਾਨਵਤਾ ਨੂੰ ਮੇਰੇ ਸਾਹਿਬ ਜੀ ਨੇ ਸੀਨੇ ਦੇ ਨਾਲ ਲਗਾਇਆ, ਔਰ ਗੁਰੂ ਰਵਿਦਾਸ ਜੀ ਮਹਾਰਾਜ ਜੀ ਨੂੰ ਉਸ ਸਮੇਂ ਸੰਤਾਂ ਵਿੱਚੋਂ ਸੰਤ ਸ਼੍ਰੋਮਣੀ ਦਾ ਖਿਤਾਬ ਮਿਲਿਆ। ਆਓ ਡੇਰਾ ਸੱਚਖੰਡ ਪੱਲਾਂ ਦੇ ਮਹਾਂਪੁਰਸ਼ਾਂ ਨੇ ਉਸੇ ਗੁਰੂ ਦੀ ਮਹਿਮਾ ਨੂੰ, ਉਸੇ ਗੁਰੂ ਦੀ ਸ਼ੋਭਾ ਨੂੰ ਦੁਨੀਆਂ ਦੇ ਜਨ ਜਨ ਤੱਕ ਪਹੁੰਚਾ ਦਿੱਤਾ। ਇਸ ਦੇ ਲਈ ਅਗਰ ਸੰਤ ਰਾਮਾਨੰਦ ਜੀ ਨੂੰ ਆਪਣਾ ਜੀਵਨ ਵੀ ਵਾਰਨਾ ਪਿਆ, ਸ਼ਹਾਦਤ ਦਾ ਜਾਮ ਵੀ ਪੀਣਾ ਪਿਆ, ਅਤੇ ਹੱਸ ਕੇ ਸ਼ਹਾਦਤ ਨੂੰ ਵੀ ਗਲੇ ਲਗਾ ਲਿਆ। ਆਓ ਅੱਜ ਆਪਾਂ ਉਹਨਾਂ ਮਹਾਂਪੁਰਸ਼ਾਂ ਦੇ ਚਰਨਾਂ ਦੇ ਵਿੱਚ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਆਏ ਹਾਂ। ਪ੍ਰਾਣਨਾਥ ਕਬਨ ਭਗਤ ਤੇ, ਕਬਨ ਭਗਤ ਤੇ ਸਾਧ ਸੰਗਤ ਪਾਈ ਪਰਮ ਗਤੇ, ਸਾਧ ਸੰਗ ਪਾਈ ਪਰਮ ਗਤੇ, ਮੈਨੇ ਕਪੜੇ ਕਹਾਂ ਲੋ ਤੋ ਆਵੇਗਨੀ, ਕਹਾਂ ਲਗ ਸੋਵੋ ਆਵੇਗਨੀ, ਕਹਾਂ ਲਗ ਸੋਵੋ। ਡੇਰਾ ਸੱਚਖੰਡ ਬੱਲਾਂ ਦੇ ਓ ਹਾਰ ਸ਼ਿੰਗਾਰ ਨਿਆਰੇ ਦੀ, ਆਓ ਸੁਣਾਵਾਂ ਗੱਲ ਤੁਹਾਨੂੰ ਸੰਤ ਰਾਮਾਨੰਦ ਜੀ ਪਿਆਰੇ ਦੀ। ਗੁਰੂ ਰਵਿਦਾਸ ਦੀ ਸੋਚ ਵਾਲਾ, ਗੁਰੂ ਰਵਿਦਾਸ ਦੀ ਸੋਚ ਵਾਲਾ ਉਹ ਆਪਣੀ ਗੱਲ ਤੇ ਖੜਿਆ ਸੀ। ਐਸਾ ਕੋਈ ਵੀ ਕੰਮ ਨਹੀਂ ਜੋ ਉਸਦੇ ਮੂਹਰੇ ਅੜਿਆ ਸੀ। ਗੁਰੂ ਰਵਿਦਾਸ ਦੀ ਸੋਚ ਵਾਲਾ ਆਪਣੀ ਗੱਲ ਤੇ ਖੜਿਆ ਸੀ, ਐਸਾ ਕੋਈ ਕੰਮ ਨਹੀਂ ਜੋ ਉਸਦੇ ਮੂਹਰੇ ਅੜਿਆ ਸੀ। ਕਰਕੇ ਸਖਤ ਪੜ੍ਹਾਈ BA ਤੱਕ ਆਪ ਉਹ ਪੜ੍ਹਿਆ ਸੀ, ਨੌਕਰੀ ਪੇਸ਼ੇ ਨੂੰ ਠਕਰਾ ਕੇ ਗੁਰਚਰਨਾਂ ਵਿੱਚ ਖੜਿਆ ਸੀ। ਕਰਕੇ ਸਖਤ ਪੜ੍ਹਾਈ BA ਤੱਕ ਆਪ ਉਹ ਪੜ੍ਹਿਆ ਸੀ, ਨੌਕਰੀ ਪੇਸ਼ੇ ਨੂੰ ਠਕਰਾ ਕੇ ਗੁਰਚਰਨਾਂ ਵਿੱਚ ਖੜਿਆ ਸੀ। ਜੀਤ ਕੌਰ ਮਾਂ ਦੀ ਕੁੱਖ ਚੋਂ ਜਨਮੇ ਸੋਹਣੇ ਰਾਜ ਦੁਲਾਰੇ ਦੀ, ਆਓ ਸੁਣਾਵਾਂ ਗੱਲ ਤੁਹਾਨੂੰ ਸੰਤ ਰਾਮਾਨੰਦ ਜੀ ਪਿਆਰੇ ਦੀ, ਆਓ ਸੁਣਾਵਾਂ ਗੱਲ ਤੁਹਾਨੂੰ ਸੰਤ ਰਾਮਾਨੰਦ ਜੀ ਪਿਆਰੇ ਦੀ।
रामानंद जीओ तेरिया यादां आउंदियां ने रामानंद जीओ तेरिया यादां आउंदियां ने रामानंद जीओ तेरिया यादां आउंदियां ने तेरिया यादां आउंदियां ने तेरिया यादां आउंदियां ने सानू बड़ा रवांदियां ने सानू बड़ा रवांदियां ने संत रामानंद जीओ तेरिया यादां आउंदियां ने रामानंद जीओ तेरिया यादां आउंदियां ने संत रामानंद जीओ ते यादां आउंदियां ने ਤੇ ਉਪਕਾਰ ਕਮਾਓ ਸੰਗਤਾਂ ਤੇ ਉਪਕਾਰ ਕਮਾਓ ਸੰਗਤਾਂ ਤੇ ਉਪਕਾਰ ਕਮਾਓ ਸੰਗਤਾਂ ਤੇ ਉਪਕਾਰ ਕਮਾਓ ਆ ਕੇ ਜਲਦੀ ਦਰਸ਼ ਦਿਖਾਓ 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 ਲੈ ਕੇ ਜਨਮ ਦੁਬਾਰਾ ਆਓ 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 ਜੀਵਨ ਸਾਡਾ ਸਫਲ ਬਣਾਓ ਜੀਵਨ ਸਾਡਾ ਸਫਲ ਬਣਾਓ ਜੀਵਨ ਸਾਡਾ ਸਫਲ ਬਣਾਓ ਜੀਵਨ ਸਾਡਾ ਸਫਲ ਬਣਾਓ ਸਤਿਗੁਰ ਫੇਰ ਬਲਾਂ ਵਿੱਚ ਆਓ ਸਤਿਗੁਰ ਫੇਰ ਬਲਾਂ ਵਿੱਚ ਆਓ ਸਾਰੀਆਂ ਸੰਗਤਾਂ ਚਾਹੁੰਦੀਆਂ ਨੇ ਸਾਰੀਆਂ ਸੰਗਤਾਂ ਚਾਹੁੰਦੀਆਂ ਨੇ ਰਾਮਾਨੰਦ ਜੀਓ ਤੇਰੀਆਂ ਯਾਦਾਂ ਆਉਂਦੀਆਂ ਨੇ ਰਾਮਾਨੰਦ ਜੀਓ ਤੇਰੀਆਂ ਯਾਦਾਂ ਆਉਂਦੀਆਂ ਨੇ ਸੰਤ ਰਾਮਾਨੰਦ ਜੀਓ ਤੇਰੀਆਂ ਯਾਦਾਂ ਆਉਂਦੀਆਂ ਨੇ ਰਾਮਾਨੰਦ ਜੀਓ ਤੇਰੀਆਂ ਯਾਦਾਂ ਆਉਂਦੀਆਂ ਨੇ ਤੇਰੀਆਂ ਯਾਦਾਂ ਆਉਂਦੀਆਂ ਨੇ ਤੇਰੀਆਂ ਯਾਦਾਂ ਆਉਂਦੀਆਂ ਨੇ ਸਾਨੂੰ ਬੜਾ ਰਵਾਉਂਦੀਆਂ ਨੇ ਸਾਨੂੰ ਬੜਾ ਰਵਾਉਂਦੀਆਂ ਨੇ ਸੰਤ ਰਾਮਾਨੰਦ ਜੀਓ ਤੇਰੀਆਂ ਯਾਦਾਂ ਆਉਂਦੀਆਂ ਨੇ ਰਾਮਾਨੰਦ ਜੀਓ ਤੇਰੀਆਂ ਯਾਦਾਂ ਆਉਂਦੀਆਂ ਨੇ ਸੰਤ ਰਾਮਾਨੰਦ ਜੀਓ ਤੇਰੀਆਂ ਯਾਦਾਂ ਆਉਂਦੀਆਂ ਨੇ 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 ਕਿ ਐਸੇ ਮਹਾਂਪੁਰਸ਼ ਵਾਰ ਵਾਰ ਦੁਨੀਆਂ 'ਤੇ ਆਉਂਦੇ ਨਹੀਂ ਹਨ ਕਦੇ ਸਮਾਂ ਸੀ ਸਤਿਗੁਰ ਰਵਿਦਾਸ ਜੀ ਦੁਨੀਆ 'ਚ ਆਏ ਉਹਨਾਂ ਨੇ ਆਪਣਾ ਜੀਵਨ ਸਾਡੇ ਲੇਖੇ ਲਈ ਲਾਇਆ ਅਸੀਂ ਉਸ ਟਾਈਮ ਨਹੀਂ ਜਾਗੇ ਬਾਅਦ ਦੇ ਵਿੱਚ ਅਸੀਂ ਹੁਣ ਉਹਨਾਂ ਦੀ ਜਨਮਦਿਨ 'ਤੇ ਬਾਣੀ ਨੂੰ ਯਾਦ ਕਰਦੇ ਹਾਂ ਅਤੇ ਆਵਾਜ਼ਾਂ ਮਾਰਦੇ ਹਾਂ ਅਮਰ ਸ਼ਹੀਦ ਸੰਤ ਰਾਮਾਨੰਦ ਜੀ ਨੇ ਸ਼ਹੀਦੀ ਦੇ ਦਿੱਤੀ ਜੇ ਹੁਣ ਵੀ ਅਸੀਂ ਨਹੀਂ ਜਾਗੇ ਤਾਂ ਕਦੋਂ ਜਾਗਾਂਗੇ ਮੇਰੀ ਸਭ ਦੇ ਅੱਗੇ ਇੱਕ ਬੇਨਤੀ ਰਹੇਗੀ ਦੇਸ਼ ਵਿਦੇਸ਼ ਵਿੱਚ ਜੋ ਸੰਗਤ ਇਸ ਕਾਰੀਕ੍ਰਮ ਨੂੰ ਸੁਣ ਰਹੀ ਹੈ ਚਾਹੇ ਇੱਥੇ ਜੋ ਪੰਡਾਲ 'ਚ ਸੰਗਤ ਬੈਠੀ ਹੋਈ ਹੈ ਸਭ ਤੋਂ ਵੱਡਾ ਅਸੀਂ ਪਿਆਰ ਰੱਖਣਾ ਸੰਗਠਨ ਰੱਖਣਾ ਗੁਰੂ ਜੀ ਨੇ ਕਿਹਾ ਸੀ ਸਾ ਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਦਮ ਖੀਰਾ
ਅਸੀਂ ਰਾਜਸੀ ਤੌਰ 'ਤੇ ਇਤਨੇ ਮਜ਼ਬੂਤ ਨਹੀਂ ਹਾਂ, ਪੈਸੇ ਪੱਖੋਂ ਵੀ ਇਤਨੇ ਮਜ਼ਬੂਤ ਨਹੀਂ ਹਾਂ, ਲੇਕਿਨ ਗਿਣਤੀ ਪੱਖੋਂ ਅਸੀਂ ਮਜ਼ਬੂਤ ਹਾਂ। ਅਤੇ ਜੇਕਰ ਸਾਡਾ ਇਕੱਠ ਹੋ ਜਾਏਗਾ ਤਾਂ ਸਾਨੂੰ ਕੋਈ ਕਮੀ ਨਹੀਂ ਰਹੇਗੀ। ਬੇਸ਼ੱਕ ਵਿਰੋਧੀ ਤਾਕਤਾਂ ਤੁਹਾਨੂੰ ਜਿਤਨਾ ਮਰਜ਼ੀ ਦਬਾ ਲੈਣ, ਜਿਤਨਾ ਮਰਜ਼ੀ ਮਸਲ ਦੇਣ, ਜੇਕਰ ਤੁਸੀਂ ਇਕੱਠੇ ਰਹੋਗੇ ਫਿਰ ਉਹਨਾਂ ਦੀ ਕੋਈ ਪੇਸ਼ ਨਹੀਂ ਜਾਏਗੀ। 500 ਦਾ ਨੋਟ ਲੈ ਲਵੋ, ਉਹਨੂੰ ਜਿਤਨਾ ਮਰਜ਼ੀ ਮਲ ਦੇਵੋ, ਖੋਲੋਗੇ ਉਹ 500 ਦਾ ਨੋਟ ਹੀ ਰਹੇਗਾ। ਅਗਰ ਉਸਨੂੰ ਤੁਸੀਂ ਚਿੱਕੜ ਦੇ ਵਿੱਚ ਸੁੱਟ ਦੇਵੋਗੇ, ਜਦੋਂ ਚਿੱਕੜ 'ਚ ਸੁੱਟੋਗੇ ਅਤੇ ਉਹਨੂੰ ਬਾਹਰ ਕੱਢ ਕੇ ਧੋ ਲਵੋਗੇ ਤਾਂ ਫਿਰ ਉਹ 500 ਦਾ ਨੋਟ ਹੀ ਰਹੇਗਾ। ਪਰ ਜੇਕਰ ਤੁਸੀਂ ਉਸ 500 ਦੇ ਨੋਟ ਦੇ 7-8 ਪੀਸ ਕਰ ਦੇਵੋਗੇ ਤਾਂ ਫਿਰ ਉਹਦਾ ਕੋਈ ਵੀ ਮੁੱਲ ਨਹੀਂ ਰਹੇਗਾ। ਵਿਰੋਧੀ ਤਾਕਤਾਂ ਤੁਹਾਨੂੰ ਜਿਤਨਾ ਮਰਜ਼ੀ ਦਬਾ ਲੈਣ, ਤੁਸੀਂ ਨਹੀਂ ਦਬਾਏ ਜਾ ਸਕਦੇ। ਤੁਹਾਨੂੰ ਜਿਤਨਾ ਮਰਜ਼ੀ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰਨ ਨਹੀਂ ਹੋ ਸਕੋਗੇ, ਜਿਤਨੀ ਦੇਰ ਤੱਕ ਇਕੱਠੇ ਰਹੋਗੇ। ਰੱਬ ਸਾਧੂਆਂ ਦੇ ਨਾਮ ਦੀ ਫੇਰੇ ਮਾਲਾ, ਰੱਬ ਸਾਧੂਆਂ ਦੇ ਨਾਮ ਦੀ ਫੇਰੇ ਮਾਲਾ, ਹੈ ਕੁੰਜੀ ਹੱਥ ਸਾਧੂਆਂ ਦੇ, ਹੈ ਕੁੰਜੀ ਹੱਥ ਸਾਧੂਆਂ ਦੇ, ਰੱਬ ਸਾਧੂਆਂ ਦੇ ਨਾਂ ਦੀ ਫੇਰੇ ਮਾਲਾ, ਰੱਬ ਸਾਧੂਆਂ ਦੇ ਨਾਂ ਦੀ ਫੇਰੇ ਮਾਲਾ, ਹੈ ਕੁੰਜੀ ਹੱਥ ਸਾਧੂਆਂ ਦੇ, ਹੈ ਕੁੰਜੀ ਹੱਥ ਸਾਧੂਆਂ ਦੇ। ਗੁਰੂ ਰਵਿਦਾਸ ਦੇ ਮਿਸ਼ਨ ਦੀਆਂ ਨੇ ਗੂੰਜਾਂ ਪਾ ਦਿੱਤੀਆਂ, ਗੁਰੂ ਰਵਿਦਾਸ ਦੇ ਮਿਸ਼ਨ ਦੀਆਂ ਨੇ ਗੂੰਜਾਂ ਪਾ ਦਿੱਤੀਆਂ, ਸੱਚ ਦੇ ਰਾਹੀਂ ਚੱਲ ਕੇ ਪਿਰਤਾਂ ਸੱਚੀਆਂ ਪਾ ਦਿੱਤੀਆਂ। ਗੁਰੂ ਰਵਿਦਾਸ ਦੇ ਮਿਸ਼ਨ ਦੀਆਂ ਨੇ ਗੂੰਜਾਂ ਪਾ ਦਿੱਤੀਆਂ, ਸੱਚ ਦੇ ਰਾਹੀਂ ਚੱਲ ਕੇ ਪਿਰਤਾਂ ਸੱਚੀਆਂ ਪਾ ਦਿੱਤੀਆਂ। ਧੰਨ ਜਿਗਰੇ ਉਹਨਾਂ ਦੇ ਜੋ ਕੌਮ ਦੀ ਖਾਤਰ ਮਰਦੇ। ਸੰਤ ਰਾਮਾਨੰਦ ਜੀ ਨੂੰ ਲੋਕੀ ਐਵੇਂ ਯਾਦ ਨਹੀਂ ਕਰਦੇ, ਸੰਤ ਰਾਮਾਨੰਦ ਜੀ ਨੂੰ ਲੋਕੀ ਐਵੇਂ ਯਾਦ ਨਹੀਂ ਕਰਦੇ। ਸੰਤ ਰਾਮਾਨੰਦ ਅਣਖੀ ਯੋਧੇ, ਸੱਚੇ ਸੰਤ ਸਿਪਾਹੀ, ਸੰਤ ਰਾਮਾਨੰਦ ਅਣਖੀ ਯੋਧੇ, ਸੱਚੇ ਸੰਤ ਸਿਪਾਹੀ, ਭਾਈ ਸ਼ਹੀਦੀ ਕੌਮ ਲਈ ਬਣ ਕੇ ਬੇਗਮਪੁਰ ਦੇ ਰਾਹੀ, ਬੇਗਮਪੁਰ ਦੇ ਰਾਹੀ, ਸੰਤ ਰਾਮਾਨੰਦ ਅਣਖੀ ਯੋਧੇ, ਸੱਚੇ ਸੰਤ ਸਿਪਾਹੀ, ਸੰਤ ਰਾਮਾਨੰਦ ਅਣਖੀ ਯੋਧੇ, ਸੱਚੇ ਸੰਤ ਸਿਪਾਹੀ। ਝੰਡਾ ਚੁੱਲਣਾ, ਜੁਗਾਂ ਜੁਗਾਂ ਤੱਕ ਨੇਕ ਪੁਰਸ਼ ਦੇ ਨਾਮ ਦਾ ਝੰਡਾ ਚੁੱਲਣਾ, ਅਮਰ ਹੋ ਗਿਆ ਸਦਾ ਲਈ ਸੱਚਖੰਡ ਬੱਲਾ ਵਾਲਾ ਮਾਹੀ, ਬੱਲਾ ਵਾਲਾ ਮਾਹੀ, ਸੰਤ ਰਾਮਾਨੰਦ ਅਣਖੀ ਯੋਧੇ, ਸੱਚੇ ਸੰਤ ਸਿਪਾਹੀ, ਭਾਈ ਸ਼ਹੀਦੀ ਕੌਮ ਲਈ ਬਣ ਕੇ ਬੇਗਮਪੁਰ ਦੇ। ਕ੍ਰਾਂਤੀ ਵਾਲੀ ਆਪਣੇ ਨਾਲ ਖੂਨ ਦੇ ਵਾਹੀ,
मुश्किल सानी कदे कदे दुनिया ते आंदे ऐसे पुरश लसानी रतू रंधावे वाला आके परे इतिहास गवाही परे इतिहास गवाही संत रामानंद अणखी ओदे सच्चे संत सिपाही भाई शहीदी कौम ले बनके बेगमपुर दे राही संत रामानंद अणखी ओदे सच्चे संत सिपाही संत रामानंद जी दी याद रहंदी आउंदी ऐ आप दसो कदों मुड़े आवना संत रामानंद जी दी याद रहंदी आउंदी ऐ आप दसो कदों मुड़े आवना रोही हर अख तैनू याद कर कर के दसो हुण कदों फेरा पावना आप दसो कदों एक बारी रो रो के हाल सुनावना संत रामानंद जी दी याद रहंदी आउंदी ऐ आप दसो कदों मुड़े आवना जदों उना पापिया ने पाप कमाया हूँ सोच के है रू कुरलाव दी रब जह साधुआ ते जुल्म कमाया हूँ करती भी रो रो पुकार दी एहो जह पापियानू मिलनी न टोई किते नरकां दी अग विच जावना संत रामानंद जी दी याद रहंदी आउंदी ऐ आप दसो कदों मुड़े आवना गुरु रविदास जी दे सच्चो सिपाही नू याद कर अख भरियां दी दास दविंदर ता लिखना है चौदा मैं मां कलम ही लिख नहीं पाम दी
खुश बड़े होना सी देख देख बच्चे आनू हुण कदों गड़ नाल लावना संत रामानंद जी दी याद रहंदी आउंदी है आप दसो